ਕੀ ਕੰਪਨੀ ਦਾ ਤਰੀਕਾਕਾਰ ਕੀ ਹੁੰਦਾ ਉਹਦੇ ਕੋਲ ਚੂਜ਼ਾ ਸੇਲ ਲੈਣ ਦਾ ਤੇ ਅੱਗੂ ਸੇਲ ਕਰਨ ਦਾ ਕੀ ਤਰੀਕਾਕਾਰ ਹੈ ਸਾਡੇ ਨਾਜ਼ਰੀਨ ਨੂੰ ਦੱਸਿਓ। ਉਹ ਜਨਾਬੇ ਵਾਲਾ ਕਿ ਇਹ ਕੰਪਨੀ ਲਾਸਾਨੀ ਚਿਕਸ ਜੀ इसनों पहले वो कहते जी कि सानू 3100 का चूजा लिया 3.5 लाख रुपया जमा कराया। अच्छा सब तो पहला तुसी 3.5 लाख रुपया जमा कराना होगा। ठीक है। वो जनाब सानू फीड भी देन दे जी चूजा भी देन दे मेडिसिन भी देन दे। ठीक है। उस बाद 25 रुपए फी बर्ड सानू मुनाफा देन दे। अच्छा खरीदन का तरीकाकार की हुंदा है क्या कोई फॉर्म पहला फिल करना पैंदा है जेड़ा इस हल्के का डीलर बनया ना जी उस डीलर ना तुसी तावन करो। अच्छा जेड़ा भी तुहाडे हल्के दा डीलर है उस कंपनी दा ओदे नाल तावन करो जी वो तुहाडे अगो कंपनी दे नाल मिलाएगा। ठीक हो गया। ठीक है जी फिर जिस तरह दे इन्हां दे असूल है पता नहीं वो लेन देन को अस्टाम होंदा जी जो कोई लिखाई पढ़ाई होंदी वो फिर हम समझा देंगे। ठीक हो गया। अच्छा तो किन्ने चूजे मरन की गुंजाइश होंदी है कि अगर इन्ने चूजे मर जान तो तुहानू रिलीफ दे दिंदे ने कि भाई असीं तुहाडे कोल 300 चूजा 300 चूजा मर जाए तो उन्हां तुहाडे कोल कोई पैसा नहीं कटना हुंदा। अगर मिसाल के तौर पर 300 चूजा नहीं मरदा तो फिर 300 कम साढ़े को चुक लै जाते बाकी जो बचता साढ़ा। ठीक है मिसाल के तौर पर तुहाडे कोल जिन्ना 3100 चूजा है हुण 3100 का 3100 अल्लाह करे तुहाडा सही सलामत जिहड़ा ना वो परवरिश हो जाती है इन्हां दी। हुण इन्हां तुहाडे कोल किन्ना चुकना है साढ़े को 2800 लै जाएंगे 2800 चुकना है जिहड़ा 300 है वो तुसीं जिथे मर्जी सेल करो ठीक हो गया। फी चूजे पिछे उन्हां तुहानू 25 रुपए भी देने ने वो 300 चूजा भी तुहाडे कोल सेव है उदों बाद जिहड़ा तुसीं उहनूं कहीदा पैसे जमा कराए देने 3.5 लाख रुपया वो भी सेव है। ठीक हो गया। अच्छा बजुर्गो तुहाडा माशाअल्लाह 11 साल का तजुर्बा है 11 साल दे विच तुसीं की समझिया कि लेयर च ज़्यादा मुनाफा है गोल्डन मिसरी ज़्यादा मुनाफा है या ब्रायलर च ज़्यादा मुनाफा है। गोल्डन मिसरी जी मुनाफा है लेकिन कम घट मुनाफा है घट मुनाफा किंज मतलब ये अपना थोड़ी जी उम्र जी असीं लोग बेच छड्डदे आ जी ते कम मुनाफा पैंदा। अच्छा बॉयलर का जिहड़ा रोज़ाना मंडी रेट हुंदा जी वो जे मंडी लग गई तो फिर तो लै गई आसमान नूं। अच्छा तो जे मंडी बह गई तो फिर जमीन दे विच दब देंदी। ठीक ठीक ठीक। अच्छा अगर गोल्डन मिसरी का कोई मुनाफा ज़्यादा लेना चाहता है तो वो की करे वो जनाब इसको अंडा ले आने तो बाद फिर इसका बच्चा कटाए जी फिर मुनाफा यानी कि बच्चा सेल करे तो वो मुनाफा है अंडा सेल करे या उंज चूजा सेल करे उस मुनाफा घट है अंडा सेल करे तभी मुनाफा जी बच्चा सेल करे तभी मुनाफा। ठीक है अगर उंज चूजा सेल कर दे तो मुनाफा घट वो मुनाफा घट बहुत घट मुनाफा। अगर टैंपरेचर ज़्यादा होइए जिन्ना रिक्वायर होंदा जिन्ना दरकार होंदा उस तो ज़्यादा होइए तो फिर की करदे हो फिर वो पर्दे थल्ले कर देते ताकि हवा क्रॉस होए जी टैंपरेचर डाउन हो जाए। अच्छा क्या जानवरों का हिसाब नहीं होंदा जो इंसानों का होंदा गर्म सर्द ये नहीं गर्म सर्द होंदे हो जाते हैं अगर ज़्यादा टैंपरेचर हो जाए आदमी ख्याल ना करे ना जी तो फिर ये इन्होंने पसीना आ जाता। अच्छा जिस तरह इंसान को पसीना नहीं आता जी जी इस तरह इन्होंने पसीना आता और ये बिल्कुल नुचड़ जाते ठीक चूइयां बन जाते। ठीक ठीक तो उसकी वजह तो इन्होंने कोई बीमारी का भी खतरा होंदा है या कोई हाँ जी बीमारी का खतरा होंदा कि मरना शुरू हो जाते। ठीक माशाअल्लाह 11 साल का तजर्बा है इस 11 सालों के विच तुसीं किहड़ियां मुश्किलात का सामना किया ये जिहड़े फार्मर होंदे ने इन्हां नूं किहड़ियां मुश्किलात का सामना करना पैंदा है। बड़ी मुश्किलात आउंदियां मतलब चूजे मरदे भी हैं जी चूजे जिंदा भी रहंदे जिंदा तो खैर आम रहंदे मरदे बहुत ज़्यादा ने। पिछे साडा होया वाक़या जी 5000 चूजा था पाजी खनौर जी और 3 दिन तो होके यकदम मर गया सारा का सारा मर गया सब एक दाना नहीं बचा। ਉਹਦੀ ਕੀ ਵਜ੍ਹਾ ਬਣੀ एंडियो बीमारी आई मर। अच्छा ਤੁਸੀਂ ਕੀ ਸਮਝਦੇ ਹੋ ਸਭ ਤੋਂ ਜ਼ਿਆਦਾ ਜਿਹੜੀ ਖਤਰਨਾਕ ਬਿਮਾਰੀ ਹੈ ਉਹ ਐਨਡੀ ਇਹਦੀਆਂ ਅਲਾਮਤਾਂ ਕੀ ਹੁੰਦੀਆਂ ਨੇ ਸਾਡੇ ਨਾਜ਼ਰੀਨ ਨੂੰ ਦੱਸਿਓ ਤਾਂ ਕਿ ਉਹ ਵੀ ਇਹਦਾ ਕੋਈ ਹੱਲ ਕਰ ਸਕਣ। ਇਹਦਾ ਕੋਈ ਹੱਲ ਨਹੀਂ ਇਹਦਾ ਹੱਲ ਹੈ ਜੀ ਇਹਦਾ ਹੱਲ ਹੈ ਕਿ ਕੋਈ ਵੀ ਬੰਦਾ ਆਉਂਦਾ ਜਾਂਦਾ ਜੀ ਉਸ ਦੇ ਉੱਤੇ ਸਪਰੇਅ ਕਰੋ। ਅੱਛਾ ਜਿਹੜਾ ਵੀ ਤੁਹਾਡੇ ਫਾਰਮ 'ਚ ਬੰਦਾ ਆਉਣਾ ਹੈ ਉਹ ਤੇ ਸਪਰੇਅ ਕਰੋ ਫਾਰਮ ਦੇ ਆਸੇ ਪਾਸੇ ਹਫਤੇ ਦੇ ਵਿੱਚ 2 ਦਫਾ ਸਪਰੇਅ ਕਰੋ। अस्सलाम वालेकुम। वालेकुम सलाम। नाम की है चाचू जी साढ़े नाज़रीन ने दस्सिओ अपना। मोहम्मद अशरफ। कितनी देर तो तुसीं पोल्ट्री का काम कर रहे हो? 10-11 साल। 10-11 साल तो माशाअल्लाह केड़ी जगह तुसीं काम किया? सब तो पहले डोंगियां हरवाल उत्थे किहड़े चूजे का काम किया? उत्थे जनाब बॉयलर का भी किया इस गोल्डन का भी किया लेयर का भी किया। ठीक उस तो बाद थ्रेट सईदा मरी। अच्छा उस तो बाद जनाब चक शहजाद। अच्छा उस तो बाद सबज पीर मोड़। ठीक है
ਉਸ ਤੋਂ ਬਾਅਦ ਖਨੌਰ ਤੋਂ ਬਾਅਦ ਦੀਨੀ ਸਲਾਰੀ। ਅੱਛਾ, ਤੁਸੀਂ ਮਰੀ ਵੀ ਕੰਮ ਕੀਤਾ? ਮਰੀ ਕਿਹੜੀ ਜਗ੍ਹਾ ਦਾ ਕੰਮ ਕੀਤਾ ਹਜੇ? 63 ਸਹੀ ਦਾ। ਅੱਛਾ, ਕਿਹੜੀ ਜਗ੍ਹਾ ਦਾ ਕੰਮ, ਕਿਹੜੇ ਬਰੀਡ ਦਾ ਕੰਮ ਕੀਤਾ ਸੀ? ਸਭ ਤੋਂ ਪਹਿਲੇ ਜੀ ਇਸ ਬਰੀਡ ਦਾ ਕੀਤਾ, ਗੋਲਡਨ ਮਿਸਰੀ ਦਾ। ਗੋਲਡਨ ਦਾ। ਅੱਛਾ, ਤੁਸੀਂ ਗੌਰ ਕੀਤੀ ਹੋਣੀ ਹੈ ਕਿ ਉਸ ਇਲਾਕੇ ਦਾ ਮੌਸਮ ਤੇ ਸਾਡੇ ਇਸ ਇਲਾਕੇ ਦੇ ਮੌਸਮ 'ਚ ਬਹੁਤ ਜ਼ਿਆਦਾ ਫਰਕ ਹੈ। ਬਹੁਤ ਫਰਕ ਹੈ ਟੈਂਪਰੇਚਰ। ਉੱਥੇ ਤੁਸੀਂ ਕਿੰਜ ਇਸ ਚੀਜ਼ ਦੀ, ਇਸ ਬਰੀਡ ਦੀ ਹਿਫਾਜ਼ਤ ਕਰਦੇ ਰਹੇ ਹੋ? ਕਿਹੜੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਰਹੇ ਹੋ ਤੇ ਕੀ ਹਿਫਾਜ਼ਤੀ ਤਦਾਬੀਰ ਅਪਣਾਉਂਦੇ ਰਹੇ ਹੋ? ਹਿਫਾਜ਼ਤੀ ਤਦਾਬੀਰ ਇਹ ਜੀ ਕਿ ਉੱਥੇ ਹਵਾਵਾਂ ਚੱਲਦੀਆਂ ਠੰਡੀਆਂ ਜੀ, ਉਹਨਾਂ ਇਸ ਟੈਂਪਰੇਚਰ ਬਰਾਬਰ ਰੱਖਣ ਵਾਸਤੇ ਪਰਦੇ ਜਿਹੜੇ ਉੱਤੇ ਰੱਖੇ ਜਾਂਦੇ। ਠੀਕ ਹੈ। ਹੁਣ ਇੱਥੇ ਨਾ ਪਰਦੇ ਥੱਲੇ ਨੇ ਜੀ, ਲੇਕਿਨ ਉੱਥੇ ਜਨਾਬ ਹੁਣ ਵੀ ਜਾਓ ਤਾਂ ਪਰਦੇ ਉੱਤੇ ਹੋ। ਠੀਕ, ਟੈਂਪਰੇਚਰ ਇਹਦਾ ਬਰਾਬਰ रहेगा। ਟੈਂਪਰੇਚਰ ਬਰਾਬਰ ਰੱਖਣ ਵਾਸਤੇ ਕੀ ਹੀਟਰ ਵਗੈਰਾ ਵੀ ਇਸਤੇਮਾਲ ਕਰਦੇ ਹੋ? ਸਰਦੀਆਂ ਜਿਹੜੇ ਜ਼ਿਆਦਾ ਸਰਦੀ ਹੋਵੇ ਨਾ ਜੀ, ਫਿਰ ਭੱਠੀਆਂ ਜੀ, ਜਾਂ ਹੀਟਰ ਨਹੀਂ ਉੱਥੇ ਕੰਮ ਦਿੰਦੇ, ਭੱਠੀ ਕੰਮ ਦਿੰਦੀ। ਅਗਰ ਟੈਂਪਰੇਚਰ ਜ਼ਿਆਦਾ ਹੋਈਏ, ਜਿੰਨਾ ਰਿਕੁਆਇਰ ਹੁੰਦਾ, ਜਿੰਨਾ ਦਰਕਾਰ ਹੁੰਦਾ, ਉਹ ਤੋਂ ਜ਼ਿਆਦਾ ਹੋਈ ਤਾਂ ਫਿਰ ਕੀ ਕਰਦੇ ਹੋ? ਫਿਰ ਉਹ ਪਰਦੇ ਥੱਲੇ ਕਰ ਦਿੰਦੇ ਤਾਂ ਕਿ ਹਵਾ ਕਰਾਸ ਹੋਏ ਜੀ, ਟੈਂਪਰੇਚਰ ਡਾਊਨ ਹੋ ਜਾਏ। ਅੱਛਾ, ਕਿਆ ਜਾਨਵਰਾਂ ਦਾ ਇਹ ਹਿਸਾਬ ਨਹੀਂ ਹੁੰਦਾ ਜੋ ਇਨਸਾਨਾਂ ਦਾ ਹੁੰਦਾ ਗਰਮ ਸਰਦ? ਇਹ ਨਹੀਂ ਗਰਮ ਸਰਦ ਹੁੰਦੇ? ਹੋ ਜਾਂਦੇ ਨੇ। ਅਗਰ ਜ਼ਿਆਦਾ ਟੈਂਪਰੇਚਰ ਹੋ ਜਾਏ, ਆਦਮੀ ਖਿਆਲ ਨਾ ਕਰੇ ਨਾ ਜੀ, ਤੇ ਫਿਰ ਇਹਨਾਂ ਨੂੰ ਪਸੀਨਾ ਆ ਜਾਂਦਾ। ਅੱਛਾ, ਜਿਸ ਤਰ੍ਹਾਂ ਇਨਸਾਨ ਨੂੰ ਪਸੀਨਾ ਨਹੀਂ ਆਉਂਦਾ ਜੀ ਜੀ, ਇਸ ਤਰ੍ਹਾਂ ਇਹਨਾਂ ਨੂੰ ਪਸੀਨਾ ਆਉਂਦਾ ਔਰ ਇਹ ਬਿਲਕੁਲ ਨੁਚੜ ਜਾਂਦੇ। ਠੀਕ, ਚੂਹੀਆਂ ਬਣ ਜਾਂਦੇ। ਠੀਕ ਠੀਕ। ਤੇ ਉਹਦੀ ਵਜ੍ਹਾ ਤੋਂ ਇਹਨਾਂ ਨੂੰ ਕੋਈ ਬਿਮਾਰੀ ਦਾ ਵੀ ਖਤਰਾ ਹੁੰਦਾ ਹੈ ਜਾਂ ਕੋਈ? ਹਾਂਜੀ, ਬਿਮਾਰੀ ਦਾ ਖਤਰਾ ਹੁੰਦਾ ਕਿ ਮਰਨਾ ਸ਼ੁਰੂ ਹੋ ਜਾਂਦੇ। ਠੀਕ ਹੈ। ਉਹਦੇ ਤੋਂ ਬਚਾਉਣ ਵਾਸਤੇ ਕੀ ਕਰਦੇ ਹੋ ਤੁਸੀਂ? ਉਸ ਤੋਂ ਬਚਾਉਣ ਵਾਸਤੇ ਪਹਿਲੇ ਇਹਨਾਂ ਦੇ ਪਰਦੇ ਆਹਿਸਤਾ ਆਹਿਸਤਾ ਡਾਊਨ ਕਰੀਦੇ। ਠੀਕ, ਤਾਂ ਕਿ ਇਹਨਾਂ ਨੂੰ ਹਵਾ ਲੱਗੇ ਤੇ ਫਿਰ ਆਹਿਸਤਾ ਜਿਸ ਤਰ੍ਹਾਂ ਸਮਝੇ ਨਾ ਕਿ ਹੁਣ ਬਿਲਕੁਲ ਟੈਂਪਰੇਚਰ ਡਾਊਨ ਕਰਕੇ ਜੀ ਜੀ, ਫਿਰ ਥੋੜ੍ਹਾ ਜਿਹਾ ਟੈਂਪਰੇਚਰ ਅਪ ਕੀਤਾ ਤਾਂ ਕਿ ਇਹਨਾਂ ਦੇ ਪਹਿਲੇ ਇਹਨਾਂ ਨੂੰ ਠੰਡ ਲੱਗੀ, ਹੁਣ ਇਹਨਾਂ ਨੂੰ ਗਰਮੀ ਦਿਓ ਤਾਂ ਕਿ ਖੁੱਲ੍ਹ ਜਾ। ਠੀਕ ਹੋ ਗਿਆ। ਅੱਛਾ, ਤੁਹਾਡਾ ਮਾਸ਼ਾਅੱਲਾ 11 ਸਾਲ ਦਾ ਤਜਰਬਾ ਹੈ। ਇਸ 11 ਸਾਲਾਂ ਦੇ ਵਿੱਚ ਤੁਸੀਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ? ਇਹ ਜਿਹੜੇ ਫਾਰਮਰ ਹੁੰਦੇ ਨੇ, ਇਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਬੜੀ ਮੁਸ਼ਕਲਾਂ ਆਉਂਦੀਆਂ ਹਨ। ਮਤਲਬ ਚੂਹੇ ਮਰਦੇ ਵੀ ਹੈ ਜੀ, ਚੂਹੇ ਜ਼ਿੰਦਾ ਵੀ ਰਹਿੰਦੇ, ਜ਼ਿੰਦਾ ਤਾਂ ਖੈਰ ਆਮ ਰਹਿੰਦੇ, ਮਰਦੇ ਬਹੁਤ ਜ਼ਿਆਦਾ ਨੇ। ਪਿੱਛੇ ਸਾਡਾ ਹੋਇਆ ਵਾਕਿਆ ਜੀ, 5000 ਚੂਹਾ ਸਪਾਇਆ ਜੀ ਖਨੌਰ ਜੀ, 23 ਦਿਨ ਦਾ ਹੋ ਕੇ ਯਕਦਮ ਮਰ ਗਿਆ। ਸਾਰਾ ਦਾ ਸਾਰਾ ਮਰ ਗਿਆ? ਸਭ, ਇੱਕ ਦਾਣਾ ਨਹੀਂ ਬਚਿਆ। ਉਹਦੀ ਕੀ ਵਜ੍ਹਾ ਬਣੀ? ਐਂਡੀਓ ਬਿਮਾਰੀ ਆਈ, ਮਰ ਗਿਆ। ਅੱਛਾ, ਤੁਸੀਂ ਕੀ ਸਮਝਦੇ ਹੋ ਕਿ ਸਭ ਤੋਂ ਜ਼ਿਆਦਾ ਜਿਹੜੀ ਖਤਰਨਾਕ ਬਿਮਾਰੀ ਹੈ ਉਹ ਐਂਡੀ ਹੈ? ਇਹਦੀਆਂ ਅਲਾਮਤਾਂ ਕੀ ਹੁੰਦੀਆਂ ਨੇ? ਸਾਡੇ ਨਾਜ਼ਰੀਨ ਨੂੰ ਦੱਸਿਓ ਤਾਂ ਕਿ ਉਹ ਵੀ ਇਹਦਾ ਕੋਈ ਹੱਲ ਕਰ ਸਕਣ। ਇਹਦਾ ਕੋਈ ਹੱਲ ਨਹੀਂ? ਇਹਦਾ ਹੱਲ ਹੈ ਜੀ, ਇਹਦਾ ਹੱਲ ਹੈ ਕਿ ਕੋਈ ਵੀ ਬੰਦਾ ਆਉਂਦਾ ਜਾਂਦਾ ਜੀ, ਉਸ ਦੇ ਉੱਤੇ ਸਪਰੇਅ ਕਰੋ। ਅੱਛਾ, ਜਿਹੜਾ ਵੀ ਤੁਹਾਡੇ ਫਾਰਮ 'ਚ ਬੰਦਾ ਆਉਣਾ ਹੈ ਉਹ 'ਤੇ ਸਪਰੇਅ ਕਰੋ। ਫਾਰਮ ਦੇ ਆਸੇ ਪਾਸੇ ਹਫ਼ਤੇ ਦੇ ਵਿੱਚ 2 ਦਫਾ ਸਪਰੇਅ ਕਰੋ। ਠੀਕ ਹੈ। ਕਿਹੜੀ ਸਪਰੇਅ, ਕੋਈ ਨਾਮ ਹੈ ਯਾਦ? ਫਿਲਹਾਲ ਮੈਨੂੰ ਯਾਦ ਨਹੀਂ, ਬਾਹਰ ਕਰ ਉਹਦਾ ਸਪਰੇਅ ਕਰਨਾ ਪੈਂਦਾ ਜੀ, ਹਫ਼ਤੇ ਕਮ ਅਜ਼ ਕਮ 2 ਦਫਾ। ਠੀਕ ਹੈ। ਅੱਛਾ, ਕੋਈ ਇਹਨਾਂ ਨੂੰ ਵੈਕਸੀਨ ਵਗੈਰਾ ਵੀ ਦਿੰਦੇ ਉਹਦੇ ਮੁਖਾਲਫ ਜਾਂ ਨਹੀਂ? ਵੈਕਸੀਨ ਨਹੀਂ, ਬਸ ਸਪਰੇਅ ਨਹੀਂ ਕੰਮ ਚੱਲ ਜਾਂਦਾ? ਨਹੀਂ, ਵੈਕਸੀਨ ਦੇਈਦੀ ਹੈ। ਠੀਕ ਹੋ ਗਿਆ। ਅੱਛਾ, ਤੁਸੀਂ ਹੁਣ ਮਾਸ਼ਾਅੱਲਾ ਇਸ ਟਾਈਮ ਕਿਹੜਾ ਫਲਾਕ ਪਾਇਆ? ਕਿਹੜੀ ਬਰੀਡ ਹੈ ਤੁਹਾਡੇ ਕੋਲ? ਸਾਡੇ ਕੋਲ ਗੋਲਡਨ ਮਿਸਰੀ। ਤੇ ਕਿੰਨੇ ਮਾਸ਼ਾਅੱਲਾ ਚੂਜ਼ੇ ਨੇ ਇਸ ਟਾਈਮ ਤੁਹਾਡੇ ਕੋਲ? 3100 ਚੂਜ਼ਾ। ਠੀਕ ਹੋ ਗਿਆ। ਕਿੰਨੀ ਦੇਰ ਦਾ ਚੂਜ਼ਾ ਲੈ ਕੇ ਆਏ ਸੀ ਤੁਸੀਂ? ਇਹ ਆਪਣੇ 1 ਮਾਹ ਦਾ ਚੂਜ਼ਾ ਸਾਡੇ ਕੋਲ ਆਇਆ। 1 ਮਾਹ ਦਾ ਚੂਜ਼ਾ। ਅੱਛਾ, ਕਿਆ ਤੁਸੀਂ ਇਹ ਬਜ਼ਾਤੇ ਖੁਦ ਖਰੀਦਿਆ ਜਾਂ ਕੰਪਨੀ ਦੇ ਥਰੂ ਤੁਸੀਂ? ਇਹ ਕੰਪਨੀ ਦੇ ਥਰੂ। ਅੱਛਾ, ਕੰਪਨੀ ਦਾ। ਕੀ ਕੰਪਨੀ ਦਾ ਤਰੀਕਾਕਾਰ ਕੀ ਹੁੰਦਾ? ਉਹਦੇ ਕੋਲ ਚੂਜ਼ਾ ਸੇਲ ਲੈਣ ਦਾ ਤੇ ਅੱਗੂ ਸੇਲ ਕਰਨ ਦਾ ਕੀ ਤਰੀਕਾਕਾਰ ਹੈ? ਸਾਡੇ ਨਾਜ਼ਰੀਨ ਨੂੰ ਵੀ ਦੱਸਿਓ। ਉਹ ਜਨਾਬੇ ਵਾਲਾ ਕਿ ਇਹ ਕੰਪਨੀ ਲਾਸਾਨੀ ਚਿਕਸ ਜੀ, ਇਸ ਨੂੰ ਪਹਿਲੇ ਉਹ ਕਹਿੰਦੇ ਜੀ ਕਿ ਸਾਨੂੰ 3100 ਦਾ ਚੂਜ਼ਾ ਲਿਆ, 3.5 ਲੱਖ ਰੁਪਏ ਉਹਨਾਂ ਨੇ ਜਮ੍ਹਾਂ ਕਰਾਇਆ। ਅੱਛਾ, ਸਭ ਤੋਂ ਪਹਿਲਾਂ ਤੁਸੀਂ 3.5 ਲੱਖ ਰੁਪਏ ਜਮ੍ਹਾਂ ਕਰਾਉਣਾ ਉਹਨਾਂ ਨੂੰ? ਠੀਕ ਹੈ। ਉਹ ਜਨਾਬ ਸਾਨੂੰ ਫੀਡ ਵੀ ਦੇਣ ਦੇ ਜੀ, ਚੂਜ਼ਾ ਵੀ ਦੇਣ ਦੇ, ਮੈਡੀਸਨ ਵੀ ਦੇਣ ਦੇ। ਠੀਕ ਹੈ। ਉਸ ਤੋਂ ਬਾਅਦ 25 ਰੁਪਏ ਫੀ ਬਰਡ ਸਾਨੂੰ ਮੁਨਾਫਾ ਦੇਣ ਦੇ। ਅੱਛਾ, ਇਹ ਖਰੀਦਣ ਦਾ ਤਰੀਕਾਕਾਰ ਕੀ ਹੁੰਦਾ? ਕਿਆ ਕੋਈ ਫਾਰਮ ਪਹਿਲਾਂ ਫਿਲ ਕਰਨਾ ਪੈਂਦਾ ਹੈ? ਜਿਹੜਾ ਇਸ ਹਲਕੇ ਦਾ ਡੀਲਰ ਬਣਿਆ ਨਾ ਜੀ, ਉਸ ਡੀਲਰ ਨਾਲ ਤੁਸੀਂ ਤਾਵਨ ਕਰੋ। ਅੱਛਾ, ਜਿਹੜਾ ਵੀ ਤੁਹਾਡੇ ਹਲਕੇ ਦਾ ਡੀਲਰ ਹੈ ਉਸ ਕੰਪਨੀ ਦਾ, ਉਹਦੇ ਨਾਲ ਤਾਵਨ ਕਰੋ ਜੀ, ਉਹ ਤੁਹਾਡੇ ਅੱਗੋਂ ਕੰਪਨੀ ਦੇ ਨਾਲ ਮਿਲਾਏਗਾ। ਠੀਕ ਹੋ ਗਿਆ। ਠੀਕ ਹੈ ਜੀ। ਫਿਰ ਜਿਸ ਤਰ੍ਹਾਂ ਦੇ ਇਹਨਾਂ ਦੇ ਅਸੂਲ ਹੈ, ਪਤਾ ਨਹੀਂ ਉਹ ਲੈਣ ਕੋਈ ਅਸਟਾਮ ਆਉਂਦਾ ਜੀ, ਉਸ ਜੋ ਕੋਈ ਲਿਖਾਈ ਪੜ੍ਹਾਈ ਹੁੰਦੀ ਉਹ ਫਿਰ हम ਸਮਝਾ ਦੇਣਗੇ। ਠੀਕ ਹੋ ਗਿਆ। ਅੱਛਾ, ਤੇ ਕਿੰਨੇ ਚੂਜ਼ੇ ਮਰਨ ਦੀ ਗੁੰਜਾਇਸ਼ ਹੁੰਦੀ ਹੈ ਕਿ ਅਗਰ ਇੰਨੇ ਚੂਜ਼ੇ ਮਰ ਜਾਣ ਤੇ ਉਹ ਤੁਹਾਨੂੰ ਰਿਲੀਫ ਦੇ ਦਿੰਦੇ ਨੇ ਕਿ ਭਾਈ ਅਸੀਂ ਤੁਹਾਡੇ ਕੋਲ 300 ਚੂਜ਼ਾ ਮਰ ਜਾਏ ਤੇ ਉਹਨਾਂ ਤੁਹਾਡੇ ਕੋਲ ਕੋਈ ਪੈਸਾ ਨਹੀਂ ਕੱਟਣਾ ਹੁੰਦਾ? ਅਗਰ ਮਿਸਾਲ ਦੇ ਤੌਰ ਤੇ 300 ਚੂਜ਼ਾ ਨਹੀਂ ਮਰਦਾ ਤੇ ਫਿਰ ਉਹ 300 ਕਮ ਸਾਡੇ ਕੋਲ ਚੁੱਕ ਕੇ ਲੈ ਜਾਂਦੇ, ਬਾਕੀ ਜਿਹੜਾ ਬਚਦਾ ਸਾਡਾ ਇਹਦਾ। ਠੀਕ ਹੈ।
ਮਿਸਾਲ ਦੇ ਤੌਰ ਤੇ ਤੁਹਾਡੇ ਕੋਲ ਜਿੰਨਾ 3100 ਚੂਜ਼ਾ ਹੈ, ਹੁਣ 3100 ਦਾ 3100 ਅੱਲਾ ਕਰੇ ਤੁਹਾਡਾ ਇਹ ਸਹੀ ਸਲਾਮਤ ਜਿਹੜਾ ਨਾ ਉਹ ਪਰਵਰਿਸ਼ ਹੋਈ ਜਾਂਦੀ ਹੈ ਇਹਨਾਂ ਦੀ। ਹੁਣ ਇਹਨਾਂ ਤੁਹਾਡੇ ਕੋਲ ਕਿੰਨਾ ਚੁੱਕਣਾ ਹੈ? ਹੁਣ ਸਾਡੇ ਕੋਲ 2800 ਲੈ ਜਾਣ। 2800 ਚੁੱਕਣਾ ਹੈ। ਜਿਹੜਾ 300 ਹੈ ਉਹ ਤੁਸੀਂ ਜਿੱਥੇ ਮਰਜ਼ੀ ਸੇਲ ਕਰੋ। ਮਰਜ਼ੀ ਸੇਲ। ਠੀਕ ਹੋ ਗਿਆ। ਫੀ ਚੂਜ਼ੇ ਪਿੱਛੇ ਉਹਨਾਂ ਤੁਹਾਨੂੰ 25 ਰੁਪਏ ਵੀ ਦੇਣੇ ਨੇ। ਉਹ 300 ਚੂਜ਼ਾ ਵੀ ਤੁਹਾਡੇ ਕੋਲ ਸੇਵ ਹੈ। ਉਦੋਂ ਬਾਅਦ ਜਿਹੜਾ ਤੁਸੀਂ ਉਹਨੂੰ ਕਹੀਦਾ ਪੈਸੇ ਜਮ੍ਹਾਂ ਕਰਾਏ ਦੇ ਨੇ 3.5 ਲੱਖ ਰੁਪਈਆ, ਉਹ ਵੀ ਸੇਵ ਹੈ। ਠੀਕ ਹੋ ਗਿਆ। ਅੱਛਾ ਹੁਣ ਤੁਸੀਂ ਇਹ ਦੱਸਿਓ ਕਿ ਤੁਸੀਂ ਇਹਨਾਂ ਨੂੰ ਕਿਹੜੀ ਫੀਡ ਪਾ ਰਹੇ ਹੋ? ਇਸਲਾਮਾਬਾਦ ਫੀਡ ਕਿੰਨੇ ਨੰਬਰ ਫੀਡ ਪਾ ਰਹੇ ਹੋ? 13 ਨੰਬਰ। 13 ਨੰਬਰ ਯਾਨੀ ਕਿ ਜਿਹੜੇ ਇੱਕ ਮਾਹ ਤੋਂ ਉੱਤੇ ਚੂਜ਼ੇ ਹੋ ਜਾਂਦੇ ਨੇ ਉਹਨਾਂ ਨੂੰ 13 ਨੰਬਰ ਫੀਡ ਇਸਤੇਮਾਲ ਕਰਦੇ ਹੋ ਨਾ? ਇਹ ਤੇ ਇੱਕ ਮਾਹ ਤੋਂ ਉੱਤੇ ਨਹੀਂ, ਇਹ ਹੁੰਦਾ ਕੰਪਨੀ ਦਾ ਹਿਸਾਬ। ਅੱਛਾ, ਕੰਪਨੀ ਜਿੱਥੋਂ ਫੀਡ ਲੱਭ ਜਾਏ ਉੱਥੋਂ ਲੈ ਲੈ। ਠੀਕ ਹੈ। ਇਹ ਜ਼ਰੂਰ ਨਹੀਂ ਕਿਉਂਕਿ ਜਿਹੜਾ ਛੋਟਾ ਚੂਜ਼ਾ ਆਉਂਦਾ ਨਾ ਇੱਕ ਦਿਨ ਦਾ ਜੀ, ਉਸ ਨੂੰ ਪਾਉਂਦੇ ਨੇ 0 ਜੀ, ਬਿਲਕੁਲ ਬਰੀਕ ਜਿਸ ਤਰ੍ਹਾਂ ਬਾਜਰਾ ਹੁੰਦਾ। ਜੀ ਜੀ ਇੱਕ ਹਫ਼ਤਾ ਉਸ ਨੂੰ ਉਹ ਪਾਉਂਦੇ, ਠੀਕ। ਹਫ਼ਤੇ ਤੋਂ ਬਾਅਦ ਉਸ ਨੂੰ ਫਿਰ ਇਹ 13 ਨੰਬਰ ਸ਼ੁਰੂ ਕਰਦੇ। ਠੀਕ ਹੈ। ਇਸ ਪਹਿਲੇ ਉਹ 0 ਖਾਦੀ ਹੈ ਜੀ, ਉਸ ਤੋਂ ਬਾਅਦ ਇਸ ਨੂੰ 13 ਸ਼ੁਰੂ, ਕਿਉਂਕਿ ਪਹਿਲੇ ਬੱਚੇ ਦਾ ਸੰਗ ਹੁੰਦਾ ਛੋਟਾ, ਜੀ ਜੀ, ਉਹਦੇ ਜੋ ਬਾਜਰੇ ਤੋਂ ਬਰੀਕ ਬਾਜਰੇ ਆਪੀ ਸੀ ਹੁੰਦੀ ਉਹ ਖਾਂਦਾ। ਹਫ਼ਤੇ ਤੋਂ ਬਾਅਦ ਇਹ ਸੰਗ ਮੋਟਾ ਹੋ ਗਿਆ, ਫਿਰ ਇਹ 13 ਨੰਬਰ ਸ਼ੁਰੂ ਕਰਦੇ। ਹੁਣ ਇਸ ਤੋਂ ਅਗਰ ਇਹ 2 ਮਹੀਨੇ ਤੋਂ ਬਾਅਦ ਰੱਖਣ ਫਿਰ ਜਨਾਬ 14 ਨੰਬਰ ਸ਼ੁਰੂ ਕਰਨ, ਜਿਹੜੀ ਐਡੀ ਮੋਟੀ ਹੋਏਗੀ। ਜੀ ਜੀ, ਕਿਉਂਕਿ ਇਹਦਾ ਸੰਗ ਖੁੱਲਾ ਹੋ ਜਾਏਗਾ। ਜੀ ਜੀ। ਅੱਛਾ ਬਜ਼ੁਰਗੋ, ਤੁਹਾਡਾ ਮਾਸ਼ਾਅੱਲਾ 11 ਸਾਲ ਦਾ ਤਜਰਬਾ ਹੈ। 11 ਸਾਲ ਦੇ ਵਿੱਚ ਤੁਸੀਂ ਕੀ ਸਮਝਿਆ ਕਿ ਲੇਅਰ 'ਚ ਜ਼ਿਆਦਾ ਮੁਨਾਫਾ ਹੈ, ਗੋਲਡਨ ਮਿਸਰੀ ਜ਼ਿਆਦਾ ਮੁਨਾਫਾ ਹੈ ਜਾਂ ਬਰਾਇਲਰ 'ਚ ਜ਼ਿਆਦਾ ਮੁਨਾਫਾ ਹੈ? गोल्डन मिश्री जी मुनाफा है लेकिन कम, घट मुनाफा है। घट मुनाफा किंज मतलब ये अपना थोड़ी जी उम्र जी असी लोग वेच छड़ते हैं जी, तो कम मुनाफा पैदा। अच्छा, बॉयलर का जोड़ा और रोजाना मंडी रेट होंगे जी, वो जो मंडी लग गई तो फिर तो लै गई आसमान में। अच्छा, तो जो मंडी बह गई तो फिर जमीन के विच ही दब देंगी। ठीक ठीक ठीक। अच्छा, अगर गोल्डन मिसरी का कोई मुनाफा ज़्यादा लेना चाहता है तो वो की करे? वो जनाब इसको आंडा लाए, आंडा ले, आंडा लाए, आंडे तो बाद फिर इसका बच्चा कटाए जी, फिर मुनाफा ही मुनाफा। यानी कि बच्चा सेल करे तो ਉਹਦੇ 'ਚ मुनाफा है, अंडा सेल करे या उंज चूजा सेल करे उस मुनाफा घट है? आंडा सेल करे तभी मुनाफा जी, बच्चा सेल करे तभी मुनाफा। ठीक है। अगर उंज चूजा सेल कर दे तो मुनाफा घट है? वो मुनाफा घट, बहुत घट मुनाफा। ठीक हो गया। लेयर ਨੂੰ ਜ਼ਿਆਦਾ ਬਿਮਾਰੀ ਪੈਂਦੀ ਹੈ, ਗੋਲਡਨ ਮਿਸਰੀ ਨੂੰ ਜ਼ਿਆਦਾ ਬਿਮਾਰੀ ਪੈਂਦੀ ਹੈ ਜਾਂ ਬਰਾਇਲਰ ਨੂੰ ਜ਼ਿਆਦਾ ਬਿਮਾਰੀ ਪੈਂਦੀ ਹੈ? ਬਰਾਇਲਰ ਨੂੰ ਜ਼ਿਆਦਾ ਬਿਮਾਰੀਆਂ ਪੈਂਦੀਆਂ। ਠੀਕ ਹੈ, ਯਾਨੀ ਆ ਗੋਲਡਨ ਮਿਸਰੀ ਨੂੰ ਘੱਟ ਬਿਮਾਰੀ ਪੈਂਦੀ? ਬਿਮਾਰੀ ਨੂੰ ਘੱਟ ਪੈਂਦੀ। ਅੱਛਾ, ਕਿੰਨੇ ਦੇਰ ਹੋ ਗਈ ਹੈ ਤੁਹਾਡੇ ਕੋਲ ਇਹ ਚੂਜ਼ਾ ਆਇਆ? ਅੱਜ ਹੋ ਗਏ ਜੀ 40 ਦਿਨ। 40 ਦਿਨ ਹੋ ਗਏ ਨੇ? ਮਹੀਨੇ ਤੋਂ ਉੱਥੋਂ ਆਇਆ ਸੀ, 10 ਦਿਨ ਅੱਜ ਇੱਥੇ ਹੋ ਗਏ। ਠੀਕ ਹੋ ਗਿਆ। 40 ਦਿਨ ਹੋ ਗਏ ਨੇ ਤੁਹਾਡੇ ਕੋਲ। ਹਾਂ। ਅੱਛਾ, ਇਹਨਾਂ ਦਾ ਜਿਹੜਾ ਕੰਟਰੈਕਟ ਹੁੰਦਾ ਤੁਸੀਂ ਕੰਪਨੀ ਦਾ ਕਹਿ ਰਹੇ ਹੋ, ਕਿੰਨੇ ਦਿਨਾਂ ਦਾ ਹੁੰਦਾ ਭਲਾ? ਕਿੰਨੇ ਦਿਨਾਂ 'ਚ ਹੋ ਜਾਂਦਾ ਜੀ? ਇਹ ਤਾਂ ਉਹ ਜਿਹੜਾ ਇਸ ਹਲਕੇ ਦਾ ਡੀਲਰ ਹੈ ਉਹਦੇ ਮੁਨਾਸਬਤ ਹੈ ਨਾ ਜੀ, ਕਿ ਉਹ ਤੁਹਾਡਾ 2 ਦਿਨ ਹੀ ਕਰਾ ਦਿੰਦਾ, 4 ਦਿਨ ਦੇ ਨਹੀਂ ਕਰਾ ਦਿੰਦਾ, ਮਹੀਨੇ ਵੀ ਕਰਾ ਦਿੰਦਾ। ਨਹੀਂ, ਮਿਸਾਲ ਦੇ ਤੌਰ ਤੇ ਤੁਹਾਡੇ ਚੂਜ਼ਾ ਛੱਡ ਕੇ ਗਏ ਨੇ, ਤੁਸੀਂ ਕਹਿੰਦੇ ਹੋ 40 ਦਿਨ ਪਹਿਲਾਂ ਤੁਹਾਡੇ ਕੋਲ ਚੂਜ਼ਾ ਛੱਡ ਕੇ ਗਏ ਨੇ, ਹੁਣ ਕਿੰਨੇ ਦਿਨ ਬਾਅਦ ਇਹਨਾਂ ਤੁਹਾਡੇ ਕੋਲ ਚੁੱਕ ਲੈਣਾ ਹੈ? ਇਹਨਾਂ 1 ਮਹੀਨੇ ਸਾਨੂੰ ਦੇ ਕੇ ਗਏ ਜੀ, 1 ਮਹੀਨੇ ਤੋਂ ਬਾਅਦ ਉਹਨਾਂ ਚੁੱਕ ਲੈਣਾ। 1 ਮਹੀਨੇ ਦਾ ਕੰਟਰੈਕਟ ਹੁੰਦਾ ਸਾਡਾ 1 ਮਹੀਨੇ ਤੋਂ ਬਾਅਦ ਉਹਨਾਂ ਚੁੱਕ ਲੈਣਾ। ਬਜ਼ੁਰਗੋ, ਅੱਲਾ ਤੁਹਾਡੇ ਉਮਰ 'ਚ ਤੇ ਕਾਰੋਬਾਰ 'ਚ ਬਰਕਤ ਦੇ। ਆਮੀਨ। ਤੁਸੀਂ ਸਾਨੂੰ ਆਪਣਾ ਕੀਮਤੀ ਵਕਤ ਦਿੱਤਾ। ਖੁਦਾ ਹਾਫਿਜ਼।